पेंडू लाइफ चैनल पे मैं सब का स्वागत करती हूँ। उम्मीद करती हाँ सारे वधिया ठीक ठाक होंगे, असि भी ठीक हाँ। तो लो जी अज हैगा जी साढ़े पिंड मेला, कनौर का मेला है। तो मेला मतलब कि कल दे भरिया होया, मतलब कि कल हैगी सी चौंकी, रात भी भरी सी चौंकी, तो अज रात में भी चौंकी भरनी है। तो हूँ असी तैयारी कर रही है मेले की, तो रिश्तेदार साढ़े आ गए ने, तो साढ़े दोता दोती भी आ गए ने, तुहानू उन्हां नाल भी मिलावांगे। तो बाकी बच्चे गए हुए ने स्कूल, तो सरदार जी बच्चे नू लैण गए हुए ने, क्योंकि बच्चों के अज सी पेपर नहीं, तो उन्होंने छुट्टी करनी सी है ना, तो पेपर होने करके उन्होंने छुट्टी नहीं की हैगी। तो फिर पेपर दे के सरदार जी हुण उन्होंने लैण गए ने, पेपर उन्होंने हो गया, तो सरदार जी गए हुए ने बच्चों नू लैण। तो मैं क्या चल इन्ना सब्जी नू तड़का लगा देनी आ, फिर जो आप जावे मेले से, तो फिर आंदे मतलब कि सब्जी धरनी नहीं पूमा पहला, मैं क्या चल सब्जी बना देनी आ, नाले गर्मी बहुत ज्यादा आ, तो सब्जी बना के बन चलेंगे, इसलिए फिर मैं पहला सब्जी धरन लग गई जी। सब्जी धरनी असी कावरी छोले, तो बाकी देखते हैं पूरियां बनाइए नाल कि रोटी बनानी है, बाकी पूछांगे बच्चों जो भी खाना होगा वह बना देंगे। तो मैं लगानी सब्जी में पहला तड़का, तो जो बच्चे आ गए, बच्चे आके नहा के फिर तैयार हो गए, फिर जावे मेले पर, तो जो साढ़े दोता दोती भी आ गए उन्होंने भी तुम मिलावे, वह भी नाल ही गए मेरे बच्चे लैन, तो तुम मिलावे उन्होंने। लो जी इन्ना मैं सब्जी तड़का लगानी है, तड़का लगा के फिर गल करते हैं। लो जी मसाला अपना रेडी हो गया, ये आप स्वाद अनुसार नमक मिर्च पा देने। सरदार जी हले तक नहीं आए है बच्चों लैके, फिर मेले च धुप्प बाली ज्यादा हो जूगी, तो गर्मी भी बहुत ज्यादा अज, मैं ऐसी मां कि हमी आ जाएगी पर आए नहीं है सरदार जी तो हले तक। मैं सब्जी भी अपनी बस मसाला रेडी है, मसाला बन गया सी, हुण मैं इहदे विच फटाफट सब्जी पा देनी आ, क्योंकि जे सरदार जी होर आ गए बच्चों लै के, फिर मेरे कुकर नूं विसल नहीं वजनी हैगी। मैं क्या चल उन्हां दे आण तों पहला पहला जे सब्जी बन जाए तां नज़ारा ही आ जाए, क्योंकि आके फिर मैनूं तां मेन कुक वी सौखा हो जूगा, सिर्फ रोटी रोटी बनाउणी होगी। लो जी आपां इहदे विच सारी पाणी पा देंगे, पानी लेके आनी है थोड़ा पानी सब्जी च। लो जी सब्जी आपा पा लीती है, कुकर का ढक्कन ला लाने आ, इन्ना जिहड़े मेरे भांडे पए ने मांजण वाले ओह मांज देने आ चाह पानी वाले, ते बाकी जिहड़ा होर काम धंधा उह नबेड़ देने आ। ते तुहानूं मैं अपना सूट दिखानी आ जिहड़ा मैं सिलाई करिया, देखो जी इह सूट सिलाई कीता सी मैंने, नीचे दूजे टेटर ਇਦਾਂ ਸਾਰੇ ਨੀਚੇ ਲੈਸ ਲਗਾ ਲਈ ਆ, ਤੇ ਆ ਬਾਹਾਂ ਤੇ ਲੈਸ ਲਗਾ ਲਈ ਆ, ਤੇ ਆ ਦੁਪੱਟਾ ਡਾਈ ਕਰਾਇਆ ਮੈਨੇ ਲਹਿਦਾ ਮਕੈਸ਼ ਦਾ ਦੁਪੱਟਾ ਡਾਈ ਕਰਾਇਆ, ਤੇ ਇਦਾਂ ਹੀ ਮੈਂ ਇੱਕ ਦੋ ਸੂਟ ਹੋਰ ਇਦਾਂ ਦੇ ਘਰੇ ਪਾਉਣ ਵਾਲੇ ਸਿਲਾਈ ਕਰ ਲੂੰਗੀ, ਤੇ ਗਰਮੀ ਚ ਵਧੀਆ ਰਹਿੰਦੇ ਨੇ ਸੌਫਟ ਸੌਫਟ ਕੱਪੜਾ, ਬਿਲਕੁਲ ਗਰਮੀ ਨਹੀਂ ਆਉਂਦੀ ਹੈਗੀ, ਪਾਏ ਦਾ ਪਤਾ ਨਹੀਂ ਲੱਗਦਾ, ਇਹ ਕੱਪੜਾ ਬਹੁਤ ਵਧੀਆ ਪ੍ਰਗਤੀ ਕਾਟਨ ਹੈ ਇਹ, ਤੇ ਪੂਰਾ ਵਧੀਆ ਰਹਿੰਦਾ। ਤੇ ਲੋ ਜੀ ਮੈਨੂੰ ਲੱਗਦਾ ਬੱਚੇ ਆ ਗਏ ਨੇ, ਨਹੀਂ ਹਲੇ ਨਹੀਂ ਆਏ। ਲੋ ਜੀ ਇਹਨਾਂ ਦਾ ਭਾਂਡਾ, ਲੋ ਜੀ ਬੱਚੇ ਆ ਗਏ ਨੇ ਸਕੂਲ ਤੋਂ, ਸਿਮਨ ਦਾ ਪੇਪਰ ਸੀ, ਮਨਿੰਦਰ ਵੈਸੀ ਗਿਆ ਸੀ ਕਿਉਂਕਿ ਇਹਦੀ 9th ਕਲਾਸ ਦੀ ਪੜ੍ਹਾਈ ਆ, ਮੈਂ ਕਿਹਾ ਚੱਲ ਕਾੜੂ ਛੁੱਟੀ ਮਰਵਾਉਣੀ ਆ, ਖੇਡਿਆ ਸੀ ਪੁੱਤੇ ਇੰਨਾ ਪਸੀਨਾ ਆਇਆ ਹੋਇਆ, ਬਸ ਫਿਰ ਨਹਾ ਕੇ ਹੁਣ ਫਿਰ ਕੱਪੜੇ ਚੇਂਜ ਕਰੀ, ਅਤੇ ਇੱਧਰ ਬੈਠੇ ਸਾਡੀ ਦੋਤੀ, ਅਤੇ ਇੱਧਰ ਬੈਠਾ ਦੋਤਾ, ਅਤੇ ਵੱਡਾ ਦੋਤਾ ਹਲੇ ਆਉਣਾ ਗੱਡੀ ਦੇ ਵਿੱਚ, ਹਾਂ ਹਾਂ ਨਾ ਇੱਦਾਂ ਵੱਡਾ ਦਵ ਨਾ, ਅਤੇ ਲਓ ਜੀ ਉਹ ਆਉਂਦਾ, ਅਤੇ ਇੱਧਰ ਆ ਗਏ ਨੇ ਸਰਦਾਰ ਜੀ ਬੱਚਿਆਂ ਨੂੰ ਲੈ ਕੇ ਆਏ ਨੇ ਸਕੂਲ ਤੋਂ, ਹੈਲੋ ਹਾਈ ਕਰ ਦਿਓ, ਹੈਲੋ ਹਾਈ ਕਰ ਦਿਓ, ਬੱਚੇ ਦਾ ਪਹਿਲਾਂ ਆ ਗਏ, ਲਓ ਇਹ ਹੈਗਾ ਸਾਡਾ ਦਾਦੂ ਦੋਤਾ, ਇੱਧਰ ਠੰਡਾ ਲੈ ਕੇ ਆਵਾਂ ਜੀ, ਆਈ ਆ ਕੀ ਬੈਠੀ ਸੀ ਮੁੰਨੀ ਜੀ, ਰੰਗ ਬੰਗ ਆਇਆ ਵਧੀਆ ਲੱਗਦਾ, ਇਹ ਤਾਂ ਮਤਲਬ ਪੀਣ ਚ ਤਾਂ ਆਇਆ ਜ਼ਿਆਦਾ ਮਿੱਠਾ ਆ ਹੁੰਦਾ ਇਹਦੇ ਵਿੱਚ ਫੈਂਟਾ, ਮੈਨੂੰ ਨਹੀਂ ਵਧੀਆ ਲੱਗਦਾ ਇਹ ਫੈਂਟਾ। ਲਓ ਜੀ ਸਾਰੇ ਤਿਆਰ ਨੇ, ਬੱਚੇ ਵੀ ਨੇ ਤਿਆਰ, ਸਿਮਰ ਨਵਾਰੇ ਆ, ਤੇ ਚਲੋ ਜੀ ਚੱਲਦੇ ਆ ਹੁਣ ਮੇਲੇ ਤੇ, ਮੇਲੇ ਤੇ ਜਾ ਕੇ
ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਮੇਲਾ ਭਰਿਆ ਹੋਇਆ ਉੱਥੇ ਤੇ ਬਹੁਤ ਵਧੀਆ ਮੇਲਾ ਭਰਿਆ ਹੋਇਆ ਤੇ ਚਲੋ ਜੀ ਸਾਰੇ ਗਏ ਨੇ ਬਾਹਰ ਮੈਂ ਵੀ ਹੁਣ ਬੈਡ ਨੂੰ ਲੌਕ ਵਗੈਰਾ ਲਗਾ ਦਾ ਤੇ ਮਨਿੰਦਰ ਵੀ ਚੱਲਦਾ ਬਾਹਰ ਤੇ ਬਾਕੀ ਤੁਹਾਨੂੰ ਮੇਲੇ ਤੇ ਜਾ ਕੇ ਦਿਖਾਉਂਦੇ ਆ ਕਿੱਦਾਂ ਦਾ ਮੇਲਾ ਭਰਿਆ ਕਿੰਨਾ ਕੁ ਇਕੱਠ ਆ ਕਿੰਨੀਆਂ ਕੁ ਦੁਕਾਨਾਂ ਨੇ ਸਾਰਾ ਕੁਛ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਤੇ ਚਲੋ ਜੀ ਹੁਣ ਮੇਲੇ ਤੇ ਮਿਲਾਂਗੇ ਸਿੱਧਾ ਤੁਹਾਨੂੰ ਤੇ ਰਸਤੇ ਵਿੱਚ ਜੀ ਅਸੀਂ ਦੇਖਿਆ ਦੇਖੋ ਛੋਟੀ ਜਿਹੀ ਬੱਚੀ ਰੱਸੀ ਉੱਤੇ ਤੁਰਦੀ ਆ ਵੱਡਾ ਸਾਰਾ ਬਾਂਸ ਲੈ ਕੇ ਮਤਲਬ ਕਿ ਕਿੱਦਾਂ ਮਤਲਬ ਕਿ ਗਰੀਬੀ ਦੇ ਵਿੱਚ ਪੇਟ ਵਾਸਤੇ ਕੀ ਕੁਝ ਕਰਨਾ ਨਹੀਂ ਪੈਂਦਾ ਹੈਗਾ ਦੇਖੋ ਛੋਟੀ ਜਿਹੀ ਬੱਚੀ ਆ ਕਿੱਥੇ ਨੇ ਮਤਲਬ ਕਿ ਹੁਣ ਪੜ੍ਹਨਾ ਸੀ ਤੇ ਕਿੱਥੇ ਦੇਖੋ ਇੱਦਾਂ ਦੇ ਮਤਲਬ ਕਿ ਢਿੱਡ ਕੀ ਕੁਛ ਨਹੀਂ ਕਰਵਾ ਦਿੰਦਾ ਤੇ ਲਓ ਜੀ ਇੱਧਰਲੇ ਪਾਸੇ ਲੱਗੀਆਂ ਹੋਈਆਂ ਨੇ ਦੁਕਾਨਾਂ ਸੀਰ ਨੇ ਦੁਕਾਨਾਂ ਲੱਗੀਆਂ ਹੋਈਆਂ ਨੇ ਵਿੱਚ ਬਾਕੀ ਸਾਰਾ ਮਤਲਬ ਕਿ ਜੋ ਮਤਲਬ ਕਿ ਸੰਤ ਸਾਰਾ ਸਮਾਨ ਸੀ ਸਭ ਦੁਕਾਨਾਂ ਸੀ ਖਾਣ ਪੀਣ ਦੀਆਂ ਦੁਕਾਨਾਂ ਸੀ ਜੂਸ ਵਗੈਰਾ ਦੀਆਂ ਤੇ ਅਸੀਂ ਰਸਤੇ ਵਿੱਚ ਜਾਈ ਜਾਂਦੇ ਹਾਂ ਤੇ ਕੈਮਰਾ ਮੇਰੇ ਹੱਥ ਵਿੱਚ ਹੀ ਸੀ ਇੱਕ ਹੱਥ ਵਿੱਚ ਮੇਰੇ ਬੈਗ ਫੜਿਆ ਹੋਇਆ ਸੀ ਮੈਂ ਫਿਰ ਵੱਡੀ ਭੈਣ ਨੂੰ ਕਿਹਾ ਵੀ ਬੈਗ ਤੋਂ ਖੜ ਮੈਂ ਤੇ ਵੀਡੀਓ ਸ਼ੂਟ ਕਰਦੀ ਹਾਂ ਦੇਖੋ ਬਹੁਤ ਜ਼ਿਆਦਾ ਸੰਗਤ ਆਈ ਜਾਂਦੀ ਸੀ ਜਾਈ ਜਾਂਦੀ ਸੀ ਮੱਥਾ ਟੇਕ ਕੇ ਤੇ ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ ਸੀ ਪੂਰਾ ਵਧੀਆ ਇਕੱਠ ਹੀ ਇਕੱਠ ਸੀ ਇੱਕ ਪਾਸੇ ਪਾਣੀ ਦੀ ਸਵੀਲ ਲੱਗੀ ਹੋਈ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ ਤੇ ਇੰਨੀ ਜ਼ਿਆਦਾ ਗਰਮੀ ਸੀ ਕੁਛ ਸਾਨੂੰ ਮਤਲਬ ਕਿ ਜੋ ਬੱਚੇ ਸਕੂਲ ਤੋਂ ਲੇਟ ਆਏ ਸੀ ਉਹਦੇ ਕਰਕੇ ਸਾਨੂੰ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਸਾਨੂੰ ਦੁਪਹਿਰਾ ਹੀ ਹੋ ਗਿਆ ਸੀ 12 ਵਜੇ ਅਸੀਂ ਘਰੋਂ ਤੁਰੇ ਸੀ ਤੇ ਸਬਜ਼ੀ ਮੈਂ ਬਣਾਇਆ ਹੀ ਸੀ ਘਰ ਤੇ ਦੇਖੋ ਆਲੇ ਦੁਆਲੇ ਬਹੁਤ ਜ਼ਿਆਦਾ ਦੁਕਾਨਾਂ ਨੇ ਇੱਧਰ ਬਣਦੀਆਂ ਨੇ ਜਲੇਬੀਆਂ ਗਰਮਾ ਗਰਮ ਤੇ ਨਾਲ ਪਈ ਆ ਸੂਜੀ ਦੀ ਬਰਫੀ ਤੇ ਇੱਧਰ ਦੇਖੋ ਘੜੀਆਂ ਸੇ ਲੱਗੀਆਂ ਲਓ ਜੀ ਪਹੁੰਚ ਗਏ ਅਸੀਂ ਮਾੜੀ ਤੇ ਇੱਥੇ ਮੇਲਾ ਪੂਰਾ ਵਧੀਆ ਭਰਿਆ ਹੋਇਆ ਟੌਪ ਦਾ ਮੇਲਾ ਇਹ ਪੂਰਾ ਘਨੌਰ ਦਾ ਮੇਲਾ ਇਹ ਤੇ ਬੱਚੇ ਅੱਗੇ ਹੀ ਆਈ ਜਾਂਦੇ ਸੀ ਦੇਖੋ ਜੀ ਇੱਧਰਲੇ ਪਾਸੇ ਲੱਗੇ ਹੋਏ ਟਰੈਕਟਰ ਵਗੈਰਾ ਤੇ ਬਾਕੀ ਪਕੌੜੇ ਵਗੈਰਾ ਬਣਦੇ ਨੇ ਬ੍ਰੈਡ ਪਕੌੜੇ ਵਗੈਰਾ ਤੇ ਮਤਲਬ ਕਿ ਸਾਰਾ ਮਤਲਬ ਕਿ ਇਹ ਜਿਹੜਾ ਮੇਲਾ ਨਾ ਬਹੁਤ ਵਧੀਆ ਮੇਲਾ ਭਰਦਾ ਪੂਰਾ ਇਕੱਠ ਹੁੰਦਾ ਇਹ ਇੱਥੇ ਮੇਲੇ ਤੇ ਤੇ ਦੇਖੋ ਹਲਵਾਈ ਦੀ ਦੁਕਾਨਾਂ ਬਹੁਤ ਜ਼ਿਆਦਾ ਨੇ ਤੇ ਬਾਕੀ ਅਸੀਂ ਚੱਲਦੇ ਜੀ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਲਵਾਂਗੇ ਸੀਰਨੀ ਸੀਰਨੀ ਲੈ ਕੇ ਫਿਰ ਆਪਾਂ ਟੇਕਾਂਗੇ ਅੰਦਰ ਮਾੜੀ ਤੇ ਮੱਥਾ ਲਓ ਜੀ ਆਪਾਂ ਪਹੁੰਚ ਗਿਆ ਹੁਣ ਅੰਦਰਲੇ ਪਾਸੇ ਜਾਂਦੇ ਹਾਂ ਤੇ ਤੁਹਾਨੂੰ ਇੱਧਰਲੀ ਸਾਈਡ 'ਤੇ ਦਿਖਾਉਂਦੇ ਹਾਂ ਤੇ ਜਿਹੜੇ ਇੱਧਰ ਲਾਈਨ ਲੱਗੀ ਹੋਈ ਹੈ ਦੇਖੋ ਇੱਧਰ ਟਿਕਦਾ ਮੱਥਾ ਮਾੜੀ ਤੇ ਅਸੀਂ ਤਾਂ ਖੜ ਗਏ ਸੀ ਬਾਹਰ ਤੇ ਦੋ ਤਾਂ ਵੱਗ ਗਈ ਦੋ ਦੀ ਤੇ ਵੱਡੀ ਭੈਣ ਮੇਰੀ ਜਠਾਣੀ ਉਹ ਵੀ ਵੱਗ ਗਈ ਸਿੱਧਰ ਮੱਥਾ ਟੇਕ ਕੇ ਆ ਗਈ ਹੁਣ ਚੱਲਦੀ ਜੀ ਅਸੀਂ ਮਿੱਟੀ ਕੱਢਣ ਤੇ ਗਰਮੀ ਜ਼ਿਆਦਾ ਲੱਗੀ ਸੀ ਤੇ ਪੱਖੇ ਤਾਂ ਲੱਗੇ ਹੋਏ ਸੀ ਫਿਰ ਵੀ ਗਰਮੀ ਦਾ ਹਨਾ ਬਹੁਤ ਜ਼ਿਆਦਾ ਸੀ ਕਿਉਂਕਿ ਦੁਪਹਿਰ ਦਾ ਟਾਈਮ ਸੀ 12 ਵਜੇ ਪਏ ਸੀ ਤੇ ਸਾਨੂੰ ਇੱਥੇ ਤਕਰੀਬਨ 1 ਵਜੇ ਗਿਆ ਸੀ ਮਿੱਟੀ ਕੱਢ ਕੇ ਤੇ ਲਓ ਜੀ ਹੁਣ ਚੱਲਦੇ ਅਸੀਂ ਮਿੱਟੀ ਕੱਢਣ ਤੇ ਮਿੱਟੀ ਕੱਢ ਕੇ ਫਿਰ ਇਸ ਤੋਂ ਬਾਅਦ ਆਪਾਂ ਕੁਛ ਖਾ ਪੀਵਾਂਗੇ ਤੇ ਫਿਰ ਇਸ ਤੋਂ ਬਾਅਦ ਆਪਾਂ ਕੋਈ ਸ਼ੋਪਿੰਗ ਕਰਾਂਗੇ ਤੇ ਮਿੱਟੀ ਨਿਕਲਦੀ ਆ ਇੱਥੇ ਦੁਕਾਨਾਂ ਦੇ ਪਿਛਲੇ ਪਾਸੇ ਤਲਾਬ ਬਣਿਆ ਹੋਇਆ ਉੱਥੇ ਮਿੱਟੀ ਨਿਕਲਦੀ ਆ ਤੇ ਮਿੱਟੀ ਕੱਢਣੀ ਵੀ ਜ਼ਰੂਰੀ ਹੁੰਦੀ ਹੈ ਜੀ ਇਹ ਤੇ ਲਓ ਜੀ ਹੁਣ ਸਭ ਤੋਂ ਪਹਿਲਾਂ ਤਾਂ ਕੱਢਾਂਗੇ ਅਸੀਂ ਮਿੱਟੀ ਫਿਰ ਇਸ ਤੋਂ ਬਾਅਦ ਬਾਕੀ ਅੱਗੇ ਜੋ ਵੀ ਖਾਵਾਂ ਪੀਵਾਂਗੇ ਜਾਂ ਫਿਰ ਕੁਛ ਖਰੀਦਾਂਗੇ ਉਹ ਵੀ ਵੀਡੀਓ ਤੁਹਾਨੂੰ ਅੱਗੇ ਜੇ ਅੱਗੇ ਦਿਖਾਈ ਜਾਵਾਂਗੇ ਤੇ ਇੱਥੇ ਕੱਢਦੇ ਹਾਂ ਮੈਂ ਤੇ ਸਰਦਾਰ ਜੀ ਮਿੱਟੀ ਇਸ ਤੋਂ ਬਾਅਦ ਕੱਢਣਗੇ ਦੋਤਾ ਦੋਤੀ ਤੇ ਬੱਚੇ ਕੱਢਣਗੇ ਮਿੱਟੀ ਤੇ ਵੱਡੀ ਭੈਣ ਕੱਢੂਗੀ ਤੇ ਵੀਡੀਓ ਨੂੰ ਪੂਰਾ ਫੁੱਲ ਵਾਚ ਜ਼ਰੂਰ ਕਰਨਾ ਮੇਲਾ ਤੁਹਾਨੂੰ ਪੂਰਾ ਟੌਪ ਦਾ ਦਿਖਾਵਾਂਗੇ ਇੱਦਾਂ ਨਹੀਂ ਹੈਗਾ ਕਿ ਮੇਲਾ ਵਧੀਆ ਨਹੀਂ ਹੋਊਗਾ ਪੂਰਾ ਟੌਪ ਦਾ ਮੇਲਾ ਹੋਊਗਾ ਵੀਡੀਓ ਤੁਹਾਨੂੰ ਦੇਖਣ ਨੂੰ ਇੰਨਾ ਮਨ ਕਰੂਗਾ ਫਿਰ ਵੀ ਮੈਨੂੰ ਬਹੁਤ ਹੁੰਦਾ ਸ਼ੌਂਕ ਦੇਖਣ ਦਾ ਇੱਦਾਂ ਕਿਤੇ ਮੇਲਾ ਭਰਿਆ ਹੋਵੇ ਬਹੁਤ ਜੀ ਕਰਦਾ ਦੇਖਣ ਨੂੰ ਤੇ ਪੂਰਾ ਮਤਲਬ ਕਿ ਵੀਡੀਓ ਨੂੰ ਪੂਰਾ ਫੁੱਲ ਵਾਚ ਕਰਨਾ ਤੇ ਇੱਦਾਂ ਹੀ ਵੀਡੀਓ ਦੇ ਨਾਲ ਬਣੇ ਰਹਿਣਾ ਤੇ ਹੁਣ ਕੱਢਦੇ ਨੇ ਦੋ ਤਾਂ ਸਾਡਾ ਮਿੱਟੀ ਦੇ ਨਾਲ ਕੱਢਦਾ ਮਨਿੰਦਰ ਤੇ ਇੱਥੇ ਨਿਕਲਦੀ ਹੈ ਜੀ ਮਿੱਟੀ ਅਸੀਂ ਮਿੱਟੀ ਕਲਾ ਇੱਥੇ ਲਿਆ ਹੁਣ ਕੈਮਰਾ ਹੁਣ ਮੇਰੇ ਹੱਥ ਦੇ ਵਿੱਚ ਤੁਹਾਨੂੰ ਬੱਚਿਆਂ ਨੂੰ ਕੁਛ ਖਵਾਉਣੇ ਚਾਹੁੰਦੇ ਆ ਜੋ ਜੋ ਬੱਚਿਆਂ ਨੇ ਖਾਣਾ ਖਵਾ ਦੇਣਾ ਅੱਗੇ ਪਾਣੀ ਆ ਪੱਕੇ ਕੋਲ ਨਹੀਂ ਸਾਫ ਪਾਣੀ ਦੇਖੋ ਬੱਚਿਆਂ ਵਾਸਤੇ ਤਾਂ ਲੱਗਿਆ ਹੋਇਆ ਚੁੱਲ੍ਹਾ ਸਾਰੀਆਂ ਦੁਕਾਨਾਂ ਦੇਖੋ ਪੂਰੀਆਂ ਫੁੱਲ ਭਰੀਆਂ ਹੋਈਆਂ ਪਹਿਲਾਂ ਤਾਂ ਬਜਾਰ ਚ ਲੈਣਾ ਇਹ ਲੱਗਦਾ ਨਹੀਂ ਕਿ ਕਾਫੀ ਦਿਨ ਜੋ ਅਸੀਂ ਜੀ ਜੀ ਤੁਹਾਨੂੰ
ਸਿਕਾਲੀ ਤੇ ਮਿੱਟੀ ਅਸੀਂ ਕੱਢਿਆ ਹੁੰਦੀ ਸੀ ਤੇ ਹੁਣ ਅਸੀਂ ਆ ਗਏ ਆ ਗੋਲ ਗੱਪਿਆਂ ਵਾਲੀ ਦੁਕਾਨ ਤੇ। ਜਿਹੜੀ ਵੀ ਗੋਲ ਗੱਪਿਆਂ ਵਾਲੀ ਦੁਕਾਨ ਤੇ ਜਾਂਦੇ ਆ ਉੱਥੇ ਮਤਲਬ ਕਿ ਗੋਲ ਗੱਪੇ ਖਾਣ ਪਹੁੰਚਦੇ ਆ ਪਾਣੀ ਤਿਆਰ ਕਰਦੇ ਹੁੰਦੇ ਨੇ। ਅਸੀਂ ਦੋ ਤਿੰਨ ਦੁਕਾਨਾਂ ਤੇ ਟਰਾਈ ਕੀਤਾ, ਦੋ ਤਿੰਨ ਦੁਕਾਨਾਂ ਤੇ ਪਾਣੀ ਖਤਮ ਹੋਇਆ ਹੋਇਆ ਸੀ ਤੇ ਗਰਮੀ ਬਹੁਤ ਜ਼ਿਆਦਾ ਸੀ, ਪਸੀਨਾ ਬਹੁਤ ਜ਼ਿਆਦਾ ਆਇਆ ਹੋਇਆ ਸੀ ਤੇ ਫਿਰ ਅਸੀਂ ਕਿਹਾ ਵੀ ਚੱਲ ਆਪਾਂ ਹੁਣ ਰਹਿਣ ਦਾਨੇ ਆ ਤੇ ਲੋ ਜੀ ਚੱਲਦੇ ਆ ਹੁਣ ਆਪਾਂ ਦੂਸਰੀ ਸ਼ੌਪ ਤੇ। ਤੇ ਉੱਥੇ ਵੀ ਅਸੀਂ ਜਾ ਕੇ ਦੇਖਿਆ ਵੀ ਚੱਲ ਇੱਥੇ ਖਾ ਲੈਂਦੇ ਹਾਂ ਗੋਲ ਗੱਪੇ ਤੇ ਉੱਥੇ ਵੀ ਬਹੁਤ ਜ਼ਿਆਦਾ ਭੀੜ ਸੀ ਤੇ ਟਾਈਮ ਬਹੁਤ ਜ਼ਿਆਦਾ ਲੱਗੂਗਾ, ਇਸ ਲਈ ਫਿਰ ਅਸੀਂ ਕੈਂਸਲ ਕਰ ਦਿੱਤੇ ਗੋਲ ਗੱਪੇ ਖਾਣੇ ਵੀ ਚੱਲ ਗੋਲ ਗੱਪੇ ਰਹਿਣ ਦਿੰਦੇ ਹਾਂ ਹੁਣ ਆਪਾਂ ਕੁਛ ਹੋਰ ਦੇਖ ਲੈਂਦੇ ਹਾਂ ਖਾਣ ਵਾਸਤੇ ਤੇ ਫਿਰ ਅਤੇ ਫਿਰ ਅਸੀਂ ਕੁਲਫੀਆਂ ਵਗੈਰਾ ਖਾਧੀਆਂ ਅਤੇ ਬੱਚਿਆਂ ਨੇ ਖਾਧੇ ਬਰਗਰ ਵਗੈਰਾ। ਅਸੀਂ ਫਿਰ ਇੱਥੇ ਬਦਾਮ ਸ਼ੇਕ ਪੀ ਲਿਆ ਸੀ, ਹੁਣ ਇਸ ਤੋਂ ਬਾਅਦ ਅਸੀਂ ਆ ਗਏ ਇੱਧਰ ਮੇਲਾ ਮਤਲਬ ਕਿ ਸ਼ੋਪਿੰਗ ਕਰਨ ਵਾਸਤੇ ਅਤੇ ਬੱਚੇ ਮਤਲਬ ਕਿ ਘਰ ਚਲੇ ਗਏ ਸੀ, ਕਹਿੰਦੇ ਗਰਮੀ ਬਹੁਤ ਜ਼ਿਆਦਾ ਸਫ਼ਰ ਇੱਥੇ ਖੜਿਆ ਨਹੀਂ ਜਾਣਾ ਅਤੇ ਫਿਰ ਉਹ ਘਰ ਚਲੇ ਗਏ ਅਤੇ ਸਰਦਾਰ ਜੀ ਨੇ ਮਤਲਬ ਕਿ ਉੱਧਰ ਪਾਸੇ ਕਹਿੰਦੇ ਅਸੀਂ ਮੈਂ ਇੱਧਰ ਹੀ ਖੜ ਜਾਣਾ ਜਾਂ ਬਾਜ਼ਾਰ ਦੇ ਵਿੱਚ ਨਹੀਂ ਜਾਂਦਾ ਅਤੇ ਫਿਰ ਅਸੀਂ ਇੱਥੇ ਦੇਖਣ ਲੱਗ ਗਏ ਸੀ ਸਮਾਨ ਵਗੈਰਾ ਜੋ ਵੀ ਲੈਣਾ ਮਤਲਬ ਕਿ ਪਰਸ ਵਗੈਰਾ ਦੇਖਣ ਲੱਗ ਗਏ ਸੀ ਜੋ ਜੋ ਸਮਾਨ ਆਊਗਾ ਤੁਸੀਂ ਲੈ ਲਾਂਗੇ ਜੋ ਕਿੰਨਾ ਕੁ ਵਧੀਆ ਲੱਗੂਗਾ। ਪਹਿਲਾਂ ਤਾਂ ਮੇਰੀ ਸਲਾਹ ਸੀ ਮੈਂ ਛੋਟੀ ਜਿਹੀ ਕਿੱਟ ਲੈ ਲਾਂ ਅਤੇ ਫਿਰ ਮੈਂ ਕਿਹਾ ਛੱਡ ਪਰਾਂ ਵੀ ਕਿੱਟ ਕੀ ਕਰਨੀ ਆ ਹੈ ਨਾ ਵੀ ਚੱਲ ਵਧੀਆ ਜਿਹੀ ਲੈ ਲਾਂਗੇ ਅਤੇ ਇਹ ਹੈਂਡਲ ਬੈਗ ਬੈਸਟ ਦੇਖਣ ਨੂੰ ਤਾਂ ਵਧੀਆ ਲੱਗਦੇ ਨੇ ਪਰ ਮੈਨੂੰ ਪਸੰਦ ਨਹੀਂ ਆਏ ਹੈਗੇ। ਮੈਂ ਕਿਹਾ ਚੀਜ਼ ਲਵੇ ਤਾਂ ਵਧੀਆ ਲਵੇ, ਸਸਤੀ ਚੀਜ਼ ਦਾ ਕੀ ਹੋਣਾ ਹੈ ਨਾ ਅਤੇ ਇਸ ਲਈ ਫਿਰ ਮੈਂ ਬੈਗਾਂ ਨੂੰ ਛੱਡ ਦਿੱਤਾ ਵੀ ਚੱਲ ਬੈਗ ਫਿਰ ਦੇਖ ਲਾਂਗੇ ਕਦੇ। ਅਤੇ ਫਿਰ ਅਸੀਂ ਇੱਥੋਂ ਟੋਪਸ ਵਗੈਰਾ ਦੇਖਣ ਲੱਗ ਗਏ ਸੀ ਅਤੇ ਵੱਡੀ ਮੇਰੀ ਭੈਣ ਭੈਣ ਦਾ ਦੇਖਣ ਲੱਗ ਗਈ ਸੀ ਮੈਂ ਮੇਰੀ ਸਲਾਹ ਸੀ ਮੈਂ ਟੋਪਸ ਵਗੈਰਾ ਲਵਾਂ ਅਤੇ ਫਿਰ ਸਰਦਾਰ ਜੀ ਨੂੰ ਦਿਖਾਏ ਅਤੇ ਸਰਦਾਰ ਜੀ ਕਹਿੰਦੇ ਵੀ ਠੀਕ ਨੇ ਅਤੇ ਫਿਰ ਮੈਨੇ ਕਿਹਾ ਵੀ ਜ਼ਿਆਦਾ ਥੋੜ੍ਹੇ ਜਿਹੇ ਵੱਡੇ ਲੱਗਦੇ ਨੇ ਦੇਖਣ ਨੂੰ ਵੀ ਚਲੋ ਇਹ ਵੀ ਰਹਿਣ ਦਿੰਦੇ ਹਾਂ। ਫਿਰ ਅਸੀਂ ਆਰਟੀਫਿਸ਼ਲ ਚੂੜੀਆਂ ਦੇਖਣ ਲੱਗ ਗਏ, ਮੈਨੂੰ ਆਰਟੀਫਿਸ਼ਲ ਚੂੜੀਆਂ ਬਹੁਤ ਪਸੰਦ ਨੇ ਕਿਉਂਕਿ ਮੈਂ ਕੱਚ ਦੀਆਂ ਚੂੜੀਆਂ ਪਾ ਕੇ ਖੁਸ਼ ਨਹੀਂ ਹੈਗੀ, ਮੈਨੂੰ ਵਧੀਆ ਲੱਗਦੀ ਹੈ ਕੱਚ ਦੀ ਚੂੜੀ ਕਿਉਂਕਿ ਖਣਕਦੀ ਹੀ ਰਹਿੰਦੀਆਂ ਨੇ ਫਿਰ ਮੈਂ ਆਰਟੀਫਿਸ਼ਲ ਘਰ ਪਾਉਣ ਵਾਸਤੇ ਵਧੀਆ ਰਹਿੰਦੀਆਂ ਨੇ। ਅਤੇ ਫਿਰ ਮੈਨੇ ਦੋ ਕੜੇ ਦੇਖੇ ਆਰਟੀਫਿਸ਼ਲ ਦੇ ਜੋ ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਫਿਰ ਮੈਨੇ ਉਹ ਲੈ ਲਏ ਸੀ ਅਤੇ ਬਾਕੀ ਦਾ ਸਮਾਨ ਹੈ ਤਾਂ ਵਧੀਆ ਸੀ ਫਿਰ ਵੀ ਹੈ ਨਾ ਦੇਖਣ ਨੂੰ ਤਾਂ ਵਧੀਆ ਲੱਗਦਾ ਸੀ ਅਤੇ ਉੱਪਰ ਜਦੋਂ ਆਪਾਂ ਉਹ ਚੀਜ਼ਾਂ ਪਈਆਂ ਤਾਂ ਦੇਖਣ ਨੂੰ ਵਧੀਆ ਲੱਗਦੀਆਂ, ਜਦੋਂ ਆਪਾਂ ਸ਼ੀਸ਼ੇ ਵਿੱਚੋਂ ਕੱਢ ਕੇ ਦੇਖਦੇ ਹਾਂ ਤਾਂ ਫਿਰ ਚੀਜ਼ ਹੋਰ ਤਰ੍ਹਾਂ ਦੀ ਲੱਗਦੀ ਆ। ਦੇਖੋ ਦੇਖਣ ਨੂੰ ਸਮਾਨ ਤਾਂ ਬਹੁਤ ਜ਼ਿਆਦਾ ਵਧੀਆ ਹੁੰਦਾ ਅਤੇ ਬਾਕੀ ਦੇਖੋ ਝੁਮਕੇ ਵਗੈਰਾ ਬਹੁਤ ਸੋਹਣੇ ਪਏ ਸੀ, ਦਿਨ ਤਾਂ ਇੱਦਾਂ ਸੀ ਵੀ ਸਾਰੇ ਖਰੀਦ ਲੈ, ਫਿਰ ਜਦੋਂ ਦੇਖਦੇ ਕੁਛ ਵੱਡੇ ਜ਼ਿਆਦਾ ਸੀ, ਵੱਡੇ ਝੁਮਕੇ ਮੈਂ ਘੱਟ ਪਾਉਂਦੀ ਹਾਂ, ਵਿਆਹ ਸ਼ਾਦੀ 'ਚ ਤਾਂ ਚੱਲ ਜਾਂਦੇ ਨੇ ਪਰ ਹਰ ਟਾਈਮ ਨਹੀਂ ਨਾ ਪੈਂਦੇ ਹੈਗੇ। ਅਤੇ ਦੇਖੋ ਜੀ ਬਹੁਤ ਜ਼ਿਆਦਾ ਸਮਾਨ ਸੀ, ਫਿਰ ਇਹ ਝੁਮਕੇ ਦੇਖੇ ਮੇਰੀ ਵੱਡੀ ਭੈਣ ਨੇ ਅਤੇ ਫਿਰ ਇਹਨੇ ਝੁਮਕੇ ਇਹ ਲੈ ਲਏ ਸੀ ਅਤੇ ਬਾਕੀ ਦਾ ਸਮਾਨ ਅਸੀਂ ਅੱਗੇ ਦੁਕਾਨ 'ਤੇ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਸੁੱਖੋ ਨੇ ਛੋਟੇ ਛੋਟੇ ਟੋਪਸ ਜੇ ਲਏ ਸੀ ਤੇ ਚਲੋ ਜੀ ਚੱਲਦੇ ਹਾਂ ਹੁਣ ਘਰ, ਆਈਸਕ੍ਰੀਮ ਖਾ ਲਈ ਸੀ ਕੇਕ ਅਸੀਂ ਇਸ ਤੋਂ ਬਾਅਦ ਅਤੇ ਹੁਣ ਅਸੀਂ ਚੱਲਦੇ ਹਾਂ ਘਰ ਵਾਪਸ ਕਿਉਂਕਿ ਗਰਮੀ ਜ਼ਿਆਦਾ ਹੋ ਗਈ ਸੀ, ਬੱਚਿਆਂ ਦਾ ਫੋਨ ਆਈ ਜਾਂਦਾ ਸੀ ਮੰਮਾ ਜਲਦੀ ਆ ਜਾਓ ਕਿਉਂਕਿ ਜਾ ਕੇ ਰੋਟੀ ਟੁੱਕ ਵਗੈਰਾ ਕਰਨਾ ਸੀ। ਅਤੇ ਦੇਖੋ ਰਸਤੇ ਵਿੱਚ ਵੀ ਅਸੀਂ ਆਉਂਦੇ ਆਉਂਦੇ ਥੋੜ੍ਹੀ ਵੀਡੀਓ ਸ਼ੂਟ ਕੀਤੀ ਆ ਅਤੇ ਭਾਂਡਿਆਂ ਦਾ ਭਾਂਡੀ ਦੁਕਾਨ ਲੱਗੀ ਹੋਈ ਸੀ ਅਤੇ ਬਾਕੀ ਦੇਖੋ 20-20 ਰੁਪਏ ਵਾਲੀ ਸੇਲ ਲੱਗੀ ਹੋਈ ਸੀ। ਬਾਕੀ ਇੱਥੇ ਮੈਨੇ ਦੋ ਕੁ ਟਰੇਆਂ ਦੇਖੀਆਂ ਸੀ, ਮੈਨੂੰ ਜੋ ਟਰੇਆਂ ਮੈਨੂੰ ਬਹੁਤ ਪਸੰਦ ਆਈਆਂ ਨੇ ਇਹ ਜਿਹੜੀਆਂ ਇਸ ਸਾਈਡ ਪਈਆਂ ਨੇ
ਤੇ ਮੈਨੂੰ ਇਹ ਦੋ ਟਰੇਆਂ ਮੈਨੇ ਲਈਆਂ ਸੀ ਤੇ ਮਤਲਬ ਕਿ ਚੀਜ਼ ਵੀ ਵਧੀਆ ਸੀ, ਮਤਲਬ ਕਿ ਕੁਛ ਵੀ ਚੀਜ਼ ਪਾ ਕੇ ਰੱਖ ਸਕਦੇ ਹੋ ਜੋ ਬਿਸਕੁਟ ਭੁਜੀਆ ਵਗੈਰਾ ਜਾਂ ਕੁਛ ਹੋਰ ਸਮੋਸੇ ਵਗੈਰਾ ਇਦਾਂ ਦੀਆਂ ਮੈਨੇ ਦੋ ਟਰੇਆਂ ਲਈਆਂ ਸੀ ਤੇ ਮੈਨੂੰ ਉਹ ਦੋ ਟਰੇਆਂ ਬਹੁਤ ਪਸੰਦ ਆਈਆਂ ਤੇ ਫਿਰ ਉਹੀ ਖਰੀਦ ਲਈਆਂ ਸੀ ਦੋ ਟਰੇਆਂ। ਬਾਕੀ ਕੱਪ ਵਗੈਰਾ ਬਹੁਤ ਸੋਹਣੇ ਪਏ ਸੀ ਪਰ ਜੀ ਤਾਂ ਕਰਦਾ ਸੀ ਲੈ ਲਈਏ, ਪਰ ਕੀ ਕਰੀਏ ਇੰਨੇ ਕੱਪ ਵੀ ਕਰਨੇ ਕੀ ਨੇ ਜਦੋਂ ਘਰੇ ਹੈਗੇ ਨੇ ਕੱਪ। ਤੇ ਮਤਲਬ ਕਿ ਤਕਰੀਬਨ ਸਾਰਾ ਵੀ ਜੋ ਵੀ ਸਮਾਨ ਸੀ ਸਾਰਾ ਪੂਰਾ ਘੈਂਟ ਸੀ ਤੇ ਪੂਰਾ ਵਧੀਆ ਸੀ। ਮੇਲੇ ਵਿੱਚ ਬਹੁਤ ਮਤਲਬ ਕਿ ਜੋ ਵੀ ਸਮਾਨ ਸੀ ਪੂਰਾ ਦਿਲਚਸਪ ਸੀ। ਤੇ ਲਓ ਜੀ ਟਰੇਆਂ ਅਸੀਂ ਨੇ ਖਰੀਦ ਲਈਆਂ, ਹੁਣ ਚੱਲਦੇ ਹਾਂ ਆਪਾਂ ਅੱਗੇ। ਤੇ ਬਾਕੀ ਜੀ ਹੁਣ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਕੇ ਅੱਗੇ ਜਾ ਕੇ ਘਰ ਜਾ ਕੇ ਗੱਲ ਕਰਾਂਗੇ। ਤੇ ਆਉਂਦੇ ਆਉਂਦੇ ਮੈਨੇ ਫਿਰ ਉਹ ਛੋਟੀ ਜਿਹੀ ਬੱਚੀ ਦੀ ਵੀਡੀਓ ਸ਼ੂਟ ਕੀਤੀ ਜੋ ਰੱਸੀ ਉੱਤੇ ਤੁਰ ਗਈ ਸੀ। ਦੇਖੋ ਨਾਲੇ ਬਾਂਸ ਵੀ ਕਿੱਡਾ ਵੱਡਾ ਹੋਇਆ, ਦੇਖੋ ਕਿਵੇਂ ਤੁਰਦੀ ਆ ਹੈ ਨਾ ਇਹ ਰੱਸੀ ਉੱਤੇ ਛੋਟੀ ਜਿਹੀ ਬੱਚੀ ਹੈ ਨਾ, ਜਦੋਂ ਢਿੱਡ ਵਿੱਚ ਕੁਝ ਨਹੀਂ ਕਰਨਾ ਪੈਂਦਾ। ਤੇ ਇਹਨਾਂ ਦੀ ਚੱਲ ਫਟਾਫਟ ਚੱਲਦੇ ਹਾਂ ਘਰ ਤੇ ਘਰ ਜਾ ਕੇ ਗੱਲ ਕਰਦੇ। ਲਓ ਜੀ ਆ ਗਏ ਆਪਾਂ ਘਰ, ਦੇਖੋ ਬੱਚਿਆਂ ਨੇ ਆ ਕੇ ਕਿੱਦਾਂ ਗਾਂਹ ਭਾਰ ਕੇ ਜੋ ਵੀ ਲੈ ਕੇ ਆਏ ਸੀ ਬੱਚੇ ਚੀਜ਼ਾਂ ਲੈ ਕੇ ਆਏ ਸੀ ਬੱਚੇ। ਤੇ ਹੁਣ ਅਸੀਂ ਕਰਦੇ ਹਾਂ ਦੁਪਹਿਰ ਦੀ ਰੋਟੀ ਦੀ ਤਿਆਰੀ। ਜੋ ਅਸੀਂ ਜਲੇਬੀਆਂ ਦੇ ਪਕੌੜੇ ਨਾਲ ਲਏ ਸੀ ਉਹ ਪਾ ਕੇ ਦਿੱਤੇ ਨੇ ਪਹਿਲਾਂ ਬਣਾਈਆਂ ਦਾ, ਤੇ ਉਹ ਖਾਂਦੇ ਜਲੇਬੀਆਂ ਪਕੌੜੇ ਕਿਉਂਕਿ ਠੰਡੇ ਹੋ ਜਾਣਗੇ, ਠੰਡੇ ਹੋਏ ਫਿਰ ਵਧੀਆ ਨਹੀਂ ਲੱਗਣੇ ਹੈਗੇ। ਤੇ ਮੈਂ ਲੈਣ ਗਈ ਸੀ ਥਾਲ ਜਾਂ ਵਿੱਚ ਧਰ ਲਵਾਂ ਬੱਚੇ ਖਾ ਲੈਣਗੇ, ਨਾਲ ਥੋੜੀ ਚਟਨੀ ਧਰ ਦਾਂਗੇ। ਉੱਥੇ ਅਸੀਂ ਖਾਧੇ ਨਹੀਂ ਹੈਗੇ ਕਿਉਂਕਿ ਗਰਮੀ ਕਰਕੇ। ਫਿਰ ਅਸੀਂ ਕਿਹਾ ਵੀ ਚੱਲ ਘਰ ਹੀ ਲੈ ਚੱਲਦੇ ਹਾਂ, ਘਰੇ ਨਜ਼ਾਰੇ ਨਾਲ ਏਸੀ 'ਚ ਬਹਿ ਕੇ ਖਾਵਾਂਗੇ। ਅਤੇ ਅਸੀਂ ਇੱਥੇ ਲੱਗੇ ਹੋਏ ਸੀ ਪਕੌੜੇ ਖਾਣ। ਪਕੌੜੇ ਵੀ ਮੇਲੇ ਵਾਲੀ ਵਧੀਆ ਲੱਗਦੇ ਨੇ, ਘਰੇ ਜਿੰਨੇ ਮਰਜ਼ੀ ਬਣਾ ਲਓ ਪਰ ਜੋ ਗੱਲ ਮੇਲੇ ਵਾਲੇ ਪਕੌੜੇ 'ਚ ਹੁੰਦੀ ਆ ਉਹ ਮਤਲਬ ਕਿ ਘਰ ਵਾਲੇ 'ਚ ਨਹੀਂ ਬਣਦੀ ਹੈਗੀ। ਵੈਸੇ ਘਰ ਵਾਲੀ ਚੀਜ਼ ਤਾਂ ਵਧੀਆ ਹੁੰਦੀ ਆ, ਇਹ ਵੀ ਜਿਹੜੇ ਅਸੀਂ ਪਕੌੜੇ ਲਏ ਨੇ ਸਾਡੇ ਇੱਥੇ ਗੁਆਂਢੀ ਨੇ ਉਹ ਬਣਾਉਂਦੇ ਨੇ, ਅਤੇ ਇੰਨੇ ਜ਼ਿਆਦਾ ਟੇਸਟੀ ਨੇ ਪਕੌੜੇ, ਬਸ ਕਹਿਣਾ ਬਹੁਤ ਜ਼ਿਆਦਾ ਸਵਾਦ ਸੀ। ਮਤਲਬ ਕਿ ਖਾਈ ਜਾਓ ਪਰ ਢਿੱਡ ਨਹੀਂ ਭਰਨਾ, ਇੰਨੇ ਜ਼ਿਆਦਾ ਪਕੌੜੇ ਸਵਾਦ ਨੇ ਜਿੰਨੇ ਵੀ ਕਹਿ ਦਿਓ। ਅਤੇ ਬਾਕੀ ਹੁਣ ਅਸੀਂ ਕਰਦੇ ਹਾਂ ਇੱਥੇ ਪਕੌੜੇ ਵਗੈਰਾ ਖਾਂਦੇ ਹਾਂ, ਅਤੇ ਫਿਰ ਇਸ ਤੋਂ ਬਾਅਦ ਮੈਂ ਕਰੂੰਗੀ ਰੋਟੀ ਟੁੱਕ ਦੀ ਤਿਆਰੀ। ਯੂਟਿਊਬਰ ਨੂੰ ਕਮਾਉਂਦੇ ਆ ਅਤੇ ਇੱਧਰਲੇ ਪਾਸੇ ਬਣਾਉਂਦੇ ਸੀ ਅਸੀਂ ਰੋਟੀ ਸਬਜ਼ੀ, ਅਤੇ ਸਬਜ਼ੀ ਸਾਡੀ ਬਣ ਗਈ ਸੀ। ਅਤੇ ਇੱਕ ਸਬਜ਼ੀ ਬਣਾਈ ਸੀ ਕਾਬਰੀ ਛੋਲੇ ਆਲੂ, ਅਤੇ ਇੱਕ ਸਬਜ਼ੀ ਬਣਾਈ ਸੀ ਮਟਰ ਪਨੀਰ, ਅਤੇ ਦਹੀਂ ਦੇ ਵਿੱਚ ਬੂੰਦੀ ਪਾ ਲਈ ਸੀ। ਅਤੇ ਰੋਟੀ ਦੀ ਤਿਆਰੀ ਚੱਲਦੀ ਹੈ ਇੱਧਰ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, 2:30 ਵੱਜ ਗਏ ਸੀ ਸਾਨੂੰ ਰੋਟੀ ਲਾਉਣ ਲੱਗੇ, ਅਤੇ ਖਾਂਦਿਆਂ ਨੂੰ 3:30 ਦਾ ਟਾਈਮ ਹੋ ਗਿਆ ਸੀ ਤਕਰੀਬਨ। ਅਤੇ ਇੱਧਰ ਸਰਦਾਰ ਜੀ ਨੂੰ ਫੜਾਤੀ ਸੀ ਰੋਟੀ, ਅਤੇ ਬੱਚੇ ਵੀ ਬੈਠੇ ਖਾਈ ਜਾਂਦੇ ਨੇ ਰੋਟੀ, ਅਤੇ ਦੋਤਾ ਦੋਤੀ ਵੀ ਖਾਈ ਜਾਂਦੇ ਨੇ, ਅਤੇ ਸਿਮਰਨ ਵੀ ਲੱਗਿਆ ਪਿਆ ਸੀ ਰੋਟੀ ਖਾਣ ਵਿੱਚ। ਅਤੇ ਟਾਈਮ ਤਕਰੀਬਨ 3 ਵਜੇ ਨਾਲ ਸੀ, ਅਤੇ ਫਿਰ ਫਟਾਫਟ ਮਤਲਬ ਕਿ ਰੋਟੀ ਟੁੱਕਦਾ ਨਵੇੜਿਆ। ਸਾਰੇ ਰਿਸ਼ਤੇਦਾਰ ਚਲੇ ਗਏ ਨੇ ਅਤੇ ਚਾਹ ਪਾਣੀ ਵਗੈਰਾ ਪੀ ਲਿਆ ਸੀ, ਅਤੇ ਹੁਣ ਕਰਦੇ ਆਪਾਂ ਸ਼ਾਮ ਦੇ ਕੰਮ ਧੰਦੇ। ਅਤੇ ਬਾਕੀ ਸ਼ਾਮ ਨੂੰ ਅੱਜ ਮਾੜੀ ਅਤੇ ਚੌਂਕੀ ਭਰੂਗੀ, ਅਤੇ ਜੇ ਅਸੀਂ ਗਏ ਤਾਂ ਤੁਹਾਡੇ ਨਾਲ ਮਤਲਬ ਚੌਂਕੀ ਵਾਲੀ ਵੀਡੀਓ ਵੀ ਸ਼ੇਅਰ ਜ਼ਰੂਰ ਕਰਾਂਗੇ। ਅਤੇ ਹੁਣ ਮੈਂ ਕਰਦੀ ਹਾਂ ਝਾੜੂ ਵਗੈਰਾ ਅਤੇ ਨਾਲੇ ਮਾਣਦੀ ਹਾਂ ਭਾਂਡੇ। ਅਤੇ ਬਾਕੀ ਹੁਣ ਜਿਹੜਾ ਦੂਜਾ ਮੇਲਾ ਆਊਗਾ ਉਹ ਮੇਲਾ ਭਰੂਗਾ 15 ਦਿਨਾਂ ਤੱਕ, ਅਤੇ ਜੋ 15 ਦਿਨਾਂ ਤੱਕ ਮੇਲਾ ਆਊਗਾ ਉਹ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਸਰਦਾਰ ਜੀ ਗਏ ਹੋਏ ਨੇ ਕੰਮ, ਮਤਲਬ ਕਿ ਜਿਹੜਾ ਨਵਾਂ ਕਾਰਖਾਨਾ ਉੱਥੇ ਗਏ ਹੋਏ ਨੇ। ਮਨਿੰਦਰ ਵੀ ਨਾਲ ਹੀ ਗਿਆ ਸੀ, ਅਮਰ ਨੇ ਬੈਠਾ। ਅਤੇ ਚਲੋ ਜੀ ਅੱਜ ਦੀ ਵੀਡੀਓ ਅਸੀਂ ਆਪਾਂ ਕਰਦੇ ਹਾਂ ਇੱਥੇ ਸਮਾਪਤ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ ਹੋਊਗੀ, ਅਤੇ ਤੁਹਾਨੂੰ ਸਾਰਾ ਮੈਂ ਮੇਲਾ ਵੀਡੀਓ ਦੇ ਵਿੱਚ ਦਿਖਾਈ ਦਿੱਤਾ। ਕਿੱਦਾਂ ਤੁਹਾਨੂੰ ਮੇਲਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੋ ਜੋ ਮੇਲੇ ਵਿੱਚ ਅਸੀਂ ਸਮਾਨ ਲੈ ਕੇ ਆਏ, ਇੱਕ ਤਾਂ ਚੂੜੀਆਂ ਲੈ ਕੇ ਆਏ ਸੀ, ਦੋ ਚੂੜੀਆਂ ਨੇ ਇੱਦਾਂ ਦੀਆਂ, ਅਤੇ ਬੱਚੇ ਲੈ ਕੇ ਆਏ ਸੀ ਬਾਜੇ ਜੇ। ਆਹ ਦਿਖਾਈ ਪੁੱਤ ਮਾੜਾ ਜਿਹਾ ਬਾਜੇ, ਆਹ ਬਾਜਾ ਸਿੰਮੂ ਚਲਾ ਕੇ ਦਿਖਾਊਗਾ ਤੁਹਾਨੂੰ, ਜਾਂਦਾ ਨੀ। ਆਹ ਬਾਜਾ ਲੈ ਕੇ ਆਇਆ ਸੀ ਸਿੰਮੂ, ਅਤੇ ਇੱਕ ਲੈ ਕੇ ਆਉਂਦਾ ਸੀ ਆਹ ਕੀ ਕਹਿੰਦੇ ਨੇ ਪੁੱਤੇ ਨੂੰ, ਕਿਊਬ ਲੈ ਕੇ ਆਉਂਦਾ ਸੀ ਕੇ ਵਾਲਾ ਸਿਮਰਨ ਨੇ ਆਪਣੇ ਵਾਸਤੇ, ਅਤੇ ਮਨਿੰਦਰ ਲੈ ਕੇ ਆਇਆ ਸੀ ਕੜਾ,
ਤੇ ਬਾਕੀ ਹੋਰ ਸਮਾਨ ਮੈਂ ਦੇਖਣਾ ਸੀ ਤੇ ਫਿਰ ਟਾਈਮ ਹੈ ਤਾਂ ਗਿਆ ਸੀ ਗਰਮੀ ਬਹੁਤ ਜ਼ਿਆਦਾ ਸੀ ਇਸ ਲਈ ਫਿਰ ਦੇਖਣ ਦਾ ਟਾਈਮ ਨਹੀਂ ਲੱਗਿਆ ਹੈਗਾ ਤੇ ਕੁਛ ਗਰਮੀ ਕਰਕੇ ਮੈਂ ਜ਼ਿਆਦਾ ਖੜੀ ਨਹੀਂ ਹੈਗੀ ਤੇ ਮੈਂ ਕਿਹਾ ਚੱਲ 15 ਦਿਨ ਬਾਅਦ ਜਦੋਂ ਮੇਲਾ ਭਰੂਗਾ ਉਹ ਤੋਂ ਲੈ ਲਾਂਗੇ ਤੇ ਚਲੋ ਜੀ ਮਿਲਦੇ ਹਾਂ ਕੱਲ੍ਹ ਇੱਕ ਹੋਰ ਵਧੀਆ ਹੋਰ ਵੀਡੀਓ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਉਮੀਦ ਕਰਦੀ ਹਾਂ ਵੀਡੀਓ ਇੱਦਾਂ ਹੀ ਤੁਹਾਨੂੰ ਵਧੀਆ ਲੱਗੀ ਜਾਣ ਤੇ ਮਤਲਬ ਕਿ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਲੌਗ ਕਿੱਦਾਂ ਦੇ ਲੈ ਕੇ ਆਇਆ ਕਰੀਏ ਤੇ ਚਲੋ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰੇ ਭਰੀ ਸਤਿ ਸ਼੍ਰੀ ਅਕਾਲ ਬਾਏ ਬਾਏ।